ऊपर भज गया रेव दे दो मेरे क्लोज बंदा छेती लो बंदे होंगे बहुत तगड़ा ब्राड़ इधर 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 ओ यार मेरे वाला मारता हाँ हां जो बॉन्ड पार्टी कोई मेरी Let's go. Watch out. हेलो हेलो आवाज आंदी भी ओ किल ओ सारे रीस्टार्ट कर लो आए नहीं भैन चो तो और ही गड्डी लगी और लगी गड्डी और लगी मेरा पार्टी भाई ओए आहो बंदा साला गया ही इन्होंने बिठा ली ओ बंदा बराड़ गया ओपन च फाइट लेनी है गल्ला हैं खेलते बंदा नहीं उत्थे होने साउंड सुन के आजो छेती खेलते हो बेटा वाली दे मैं बरार को आ गया क्यों भाई दिया लो क्यों भाई दिया बराड़ हां पिछो भाई दियां मैंने क्या पता सिमरन लाऊं ऑलरेड छुरी पे ਜਾਂਦੀ ਸੀ ਕਿ ਗੱਲ कवर दे Watch out. चल गया और ਭੈਣ ਚੋਦਾ ਮੈਂ ਜੀ ਕਵਰ ਤੋਂ ਬਾਹਰ ਗਿਆ ਨੇ ਦੱਸੀ ਤੁਹਾਡੇ ਕਿਸੇ ਦੇ ਐਂਗਲ ਤੋਂ ਬਾਹਰ ਗਿਆ ਮੈਂ नहीं मारता एक और एनिमी जेट लो Marked a location. लगी एक ही है सैफी मेरी जान है और ਮੈਨੂੰ ਕਿਹਲੇ ਮਿਲ ਗਈ ਇਹ ਕਿੱਥੇ ਭੱਜਦੀ ਸੀ ਸਾਲੀ हाँ हाँ ठीक है क्लियर कर ली एक बारी फुद्दू जे कई वेयर हाउस दे बैठे हुंदे किल्लां किन्नियां किन्नियां दो ਇਹਨੂੰ ਕੁੱਚੀਆਂ ਦੀਆਂ ਕਿੰਨੀਆਂ ਲੰਚ ਕਿਲਾ ਕੇ ਨਹੀਂ ਆ ਤੇਰੀਆਂ ਪਦੂਆ ਜਾ ਓ ਔਰ ਦੇਖੀ ਮੈਨੂੰ ਸਿੱਧੀ ਚੌੜੀ ਲੱਗਾ ਪੀਕ ਕਰਕੇ ਬਸ ਗੋਲੀਆਂ ਚਲਾਤੀਆਂ ਨਹੀਂ ਪਤਾ ਕਿੱਥੇ ਚਲਾਈਆਂ ਲੈਵਲ ਐਕਸ ਰਾਈਟ ਵਾਲਾ Watch out. ਬਰੋ ਵਰਤਦਾ ਕੁਛ ਏ ਪ੍ਰਿੰਸ ਗਿੱਲ
ਕੱਲ ਨਾ ਇਹਨੇ ਗੂਸਬੰਪਸ ਗਾਣਾ ਲੈਣਾ ਹੀ ਆ ਓਏ ਗੱਡੀ ਆਲੇ ਠੋਕੋ ਆਲੇ ਠੋਕੋ ਨਹੀਂ ਚਲੋ ਚਲੋ ਤੇਰੇ ਨਾਲ ਤਾਂ ਮੈਂ ਆ ਗਿਆ ਗਿੱਲ ਤੂੰ ਜਾ ਠੋਕਣ ਨਾ ਦੇ ਗੱਡੀ ਲਿਆਓ ਜੋ ਗੱਡੀ ਉਹ ਪਾਟਿਆ ਵੀ ਕਿੰਨਾ ਸਹੀ ਭਰਾ दस अगले पता तक चले कवर दें लो बड़ा ही लो गड्डियां ले आओ पिछों ओए मैं चलिया गड्डी लेना ਸਾਲੇ ਵੱਡੇ ਪੀਐਮਸੀ ਪਲੇਅਰ ਭੈਣਦੇ ਯਾਰ ਬੰਦਾ ਮਰ ਗਿਆ ਨੇੜ ਹੀ ਸੁੱਟੀ ਜਾਂਦਾ ਇਹ ਗੱਲ ਨੇ ਆਪਣੀ ਗੇਲੇ ਵੀਡੀਓ ਤੇ ਗਾਣਾ ਲਾਉਣਾ ਗੁੱਡ ਬਰਾ ਜਾ ਤੇਰੇ ਪਿੱਛੇ ਰੋਟੇਸ਼ਨ ਦੇਣੀ ਮੈਂ ਜੇ ਮੈਂ ਲੱਥ ਗਿਆ ਰੋਟੇਸ਼ਨ ਤੋਂ ਸਾਰਾ ਤੈਨੂੰ ਨਹੀਂ ਛੱਡਣਾ ਮੈਂ ਇੱਧਰ ਲੈ ਜਾ ਉਹ ਬੰਦੇ ਬੰਦੇ ਜਿਹੜੇ ਉੱਤੇ ਬੰਦੇ Watch out! ਦੱਸੋ ਉੱਪਰ ਬੰਦੇ ਲੈਫਟ ਤੋਂ ਪਈ ਮੇਰੇ ਉਹ ਕੀ ਭੈਣ ਚੋ Watch out! ਆ ਕਿਹੜਾ ਸੀ ਡਰਾਈਵਰ ਅੱਗੇ ਇੱਧਰ ਚੱਲ Watch ਇੱਧਰ ਚੱਲ ਤੂੰ ਆਂਦੀ ਘਾਟੀਆਂ 10 ਮਿੰਟ ਕੇ ਬੈਠੇ ਹੀ ਹੈ ਹਾਂ ਉਹ ਭਰਾਵਾ ਠੀਕ ਆ ਸੁਣ ਗਿਆ ਮੈਨੂੰ ਵੀ ਪਤਾ ਵਾ ਹੋਰ ਕੀ ਇੱਕ ਤੇ ਸਾਲਾ ਹੋਰ ਭੈਣ ਚ ਇੱਧਰ ਕੰਪਾਊਂਡ ਫਿਰ ਉਧਰ ਨਾ ਲੈ ਜਾਂਦਾ ਮੈਂ ਉਹ ਤੇਜ਼ ਬਣ ਜਾਊਗਾ ਓਏ ਪ੍ਰਿੰਸ ਕਿੱਥੇ ਤੇ ਨਹੀਂ ਸਾਡੇ ਘਰ Watch out! ਮੈਂ ਰਾਈਟ ਪਾਰਟੀ ਚੱਲ ਜਾ ਇੱਥੇ ਚੱਲ Watch ਜਾ out! Marked a location. ਨਾ ਡੈਮੇਜ ਦੇਤਾ ਨੂੰ ਮੈਂ ਓਏ ਹੋ ਗਏ ਤੇ ਕੀ ਕਹਿੰਦਾ ਸਾਲੇ ਸਾਰੇ ਇੱਕੋ ਲੈਣਾ ਵਰਤਦੇ ਭੈਣ ਚ ਗੋਲੀ ਕਿਹ ਗੱਡੀ ਨੇ ਜਦੋਂ ਵੱਜਦੀ ਬਾਕੀ ਇਹਦੇ ਨਾਲ ਲਈ ਜਾਣ ਕੇ ਸਾਲੇ ਜ਼ੋਨ ਓਏ ਥੱਲੇ ਰਾਈਟ ਤੇ ਬੰਦੇ ਹੈਗੇ ਇੱਕੋ ਇੱਕ ਗੋਲੀ ਨਹੀਂ ਵੱਜੀ आओ बहु निकलो बैठ डर से आ जी Let's go! ਉਹ ਮੇਰੇ ਪਿੱਛੇ ਪੈ ਗਈਆਂ ये Watch वाली out. जगह नु भज्जे ਸਾਲਿਆ ਮੈਂ ਤਾਂ ਉੱਥੇ ਰੁਕਿਆ ਸੀ ਥੱਲੇ ਰਾਈਟ ਨੂੰ ਦੇਖਣ ਨੂੰ यार ਅੱਛਾ ਸਾਨੂੰ ਥੋੜੀ ਪਤਾ ਸੀ ਕਿ ਉੱਥੇ ਬੰਦਾ ਆ ਉੱਥੇ ਪਹਾੜੀ ਤੇ ਕਿਹਾ ਤੇ ਆਪੇ ਜੋ ਸਕਾਊਟ ਕਰਨ ਜਾਣਾ ਅਗਲੇ ਬੰਦੇ ਉਹ ਮੈਂ ਤਾਂ ਭਰਾਵਾ ਕਦੋਂ ਤੋਂ ਉੱਤੇ ਖੜਾ ਉਹਨੇ ਮਾਰੀਆਂ ਹੁਣ ਤੇ ਜਦੋਂ ਦਿਖੇਗਾ ਤੇ ਉਦੋਂ ਮਾਰਨੀਆਂ ਬਰਾ ਰਾਈਟ ਤੋਂ ਚਲੋ ਜ਼ੋਨ ਚ ਫਿਰ ਤਾਂ ਸਹੀ ਹੈ ਤੈਨੂੰ ਲਾ ਲੈਣਾ ਹੀ ਸਾਲਿਆ ਕਿਸੇ ਨੇ ਨਹੀਂ ਪੜਦੀ ਬਰਾੜ ਹੋ Watch ਰਿਹਾ out! ਨਹੀਂ ਉਹ ਰਿਜ ਰਹਿੰਦੇ ਰਾਈਟ ਬੰਦੇ ਨਾ ਜਾਈ ਰਿਜ ਦੇ Watch out! ਉਹ ਕਨਫਰਮ ਨਹੀਂ ਪਾਈ ਤੈਨੂੰ ਕਹਿ ਭੈਣ ਚੋ ਇਦਾਂ ਬਾਈਕ ਹੀ ਆਈ ਸੀ ਪ੍ਰਿੰਸ ਬਹਿ ਭੈਣ ਮਾਰਦੀ ਜੇ
ਸਮੋਕਾਂ ਕਰੋ ਉਹਨਾਂ ਨੂੰ ਪੁਸ਼ ਕਰਨਾ कोई ना लेफ्ट शेक तक आ जाओ ना जर फिर चल जाने जाना दसो मेरे हेड में रिवाइव दे रहे मेरे हेड पे जना बहन पर रिवाइव की देना आजा पुश करना प्रिंस लोग स्मोका कर लेंदे निक दी और कोई ना ठीक है स्मोका चुकी प्रिंस देखो स्मोका चुकी ਓਏ ਆਪਾਂ ਲੈਵਲ ਐਕਸ ਵਾਲੇ ਪਹਿਲਾਂ ਮਾਰਦੇ ਲੜੀ ਵੀ ਜਾਂਦੇ ओए दो स्क्वाडां ये देखो जिधर गड्डी वाले ओए स्मोक करो Watch out. जल्दी स्मोक कर प्रिंस नु कह प्रिंस स्मोक कर लेट के कर ला एक लागे शॉट जमा लोट हाउस तो खत्म में दो ही थी दो रोकी प्रिंस कवर देई चलो आ जाओ सारे आ जाओ कवर च गया आया जल्दी इधर आ ब्रो आगे कंपाउंड है उच जाना पैना मैं इधर होना पे Watch out! मैं आगे कंपाउंड च आ गया आ जाओ छेती अंदर ब्राइट तो पाऊगी आ जा छेती थोड़ा ट्राई कर रहा हूं कह दे Watch out! ਇਹਨਾਂ ਦੇ ਪੁਸ਼ ਕਰਨਾ ਵਾ ਯਾਰ ਪਿੱਛੋਂ ਨੀਰੀਆਂ ਉੱਪਰ ਤੇ ਓਏ ਲੈਫਟ ਵਾਲੇ ਦੇ ਪੁਸ਼ ਕਰਨਾ ਪੈਣਾ ਵਾ ਆ ਲੈਫਟ ਵਾਲਾ ਨੌਕ ਕਨਫਰਮ ਪਾਤਾ ਇੱਕ ਦੋ ਰਹਿ ਗਏ ਜਾਂ ਤੇ ਰਾਈਟ ਤੇ ਕਰੋ ਜੇ ਕਰਨਾ ਤੇ ਫਿਰ ਹੁਣ ਜੋਨ ਘੱਟ ਗਿਆ ਉਸ ਹਿਸਾਬ ਨਾਲ ਆ ਬਾਹਰ ਡੱਬਾ ਪਿਆ ਡੱਬਾ ਲੁੱਟ ਲਾ ਭਰਾੜਾ ਡੱਬਾ ਲੁੱਟੀ Watch out. ਵੇਖੀ ਹਿੱਲ ਕੇ ਲੁੱਟੀ ਸਮੋਕ ਮਿਲਦੀ ਤੇ ਆ ਇਹਨੇ ਲੈਫਟ ਤੇ ਨੌਕ ਕੀਤਾ ਇਹਨੇ ਲੈਫਟ ਤੇ ਨੌਕ ਕੀਤਾ ਲੈਫਟ ਤੇ ਜਿਹੜੀ ਆ ਜਾ ਰਹਿਣ ਦੇ ਸ਼ਾਟ ਭਰਾ ਅੱਗੋਂ ਵੱਜਦੀਆਂ ਰਾਈਟ ਆ ਜਾ ਭਰਾ ਰਾਈਟ ਸਮੋਕਸ ਕਰ ਛੇਤੀ Watch out! ਇੱਧਰ ਆ ਓਏ ਇਹਨੂੰ ਕਹਿ ਦਰਸ਼ Form up on me! ਓਏ ਪ੍ਰਿੰਸ ਜਾਲ ਦੀ ਆਵਾਜ਼ ਆਉਂਦੀ ਉਹਨਾਂ ਕੋ ਚੱਲ ਜਾ ਇੱਥੇ ਨਾ ਰਹਿ Form up on me! ਰੜ ਆ ਜਾ ਆਵੇ ਰਾਈਟ ਵਾਲੇ ਮੇਰੇ ਮੂਹਰੇ ਨੌਕ ਦੇਣਾ ਮੈਂ ਚੱਲ ਆ ਜਾ ਇੱਕੋ ਰਹਿ ਗਿਆ ਇੱਧਰ Watch ਗਿਆ out! ਨੌਕ ਆ ਲਾਸਟ ਹੈ ਪੱਕਾ ਲਾਸਟ ਆ ਇੱਕ ਕਿਉਂਕਿ ਮੈਂ ਨੌਕ ਕਨਫਰਮ ਪਾਤਾ ਸੀ ਆ ਜਾ ਪ੍ਰਿੰਸ ਭੈਣ ਚੋਦ ਕਹਿ ਦੇ ਇਹਨੂੰ ਦੱਸ ਲਿਖ ਕੇ ਕਹਿ ਦੇ ਸੜਿਆ ਪਿਆ ਉੱਥੇ ਆ ਸਕੁਆਡ ਦੇ ਵਿੱਚ ਆ ਕੇ ਘੁਸ ਗਿਆ ਏ ਬਰਾੜੇ ਤੇ ਰੈਵ ਦੇ ਰੈਵ ਹੋ ਜਾਣਾ ਅੱਗੇ ਸਮੋਕ ਕਰੀ ਡਾਸੀਆ ਜੋ ਕੇ ਨਿਕਲਣਾ ਠੀਕ ਆ ਤੇ ਡਾਸੀਆ ਚੁੱਕ ਕੇ ਕਰਾਂਗੇ ਪੈਦਲ ਕਰਨਾ ਹੀ ਅੱਗੇ ਸਮੋਕ ਕਰ ਅੱਗੇ ਯਾਰ ਆਵੇ ਕਵਰ ਚ ਹੈਗਾ ਭੈਣ ਚੋਦ ਸਾਰੇ ਰਹਿ ਹੋਏ ਨੇ ਉਧਰ ਆ ਫੁੱਦੂ ਉਧਰ ਚਲ ਗਿਆ ਭੈਣ ਚੋਦ ਇੱਕ ਦੀ ਗਲਿਚ ਹੋਈ ਸੀ
ਮਾਰਤੇ ਨੇ ਸਾਰੇ ਮਾਰਤੇ ਇਹਨੂੰ ਕਿ ਇੱਧਰ ਆ ਜਾ ਇਹਨੂੰ ਕਿ ਇੱਧਰ ਆ ਜਾ ਪਹੁੰਚ ਕੇ ਨੇੜ ਦਾ ਹੀ ਕਰਨਾ ਭਰਾ ਨੇੜ ਮਿਲਿਆ ਸੋਹਣਾ ਜਿਹਾ ਕਰੀ कौन रुकी हेलमेट जो कला पहन चे मेरा स्मोक कर इतने स्मोक Watch करी out! ते राइट ते एम रख के चली ठीक है राइट तो निकलन के थल्लों आजा ओ आगे पौड़ियां नॉक कीता ना बचियां ऑल डेड हो गए नहीं फिनिश किया ਓਏ ਆਲ ਤੋਂ ਢਾਲਾਂ ਨਾਲੇ ਖੁਦੂਆ ਤੂੰ ਬੜੀ ਭੋਰੀ ਸਾਲਿਆ ਉਹਨਾਂ ਕੋ ਪਹਿਲਾਂ ਚੱਲ ਜਾਂਦਾ ਨਾ ਤੂੰ ਕਿਤੇ ਨਹੀਂ ਮਰਨਾ ਹੀ ਤੇ ਤੈਨੂੰ ਮੈਂ ਟਾਈਪ ਕਰੀ ਜਾਂਦਾ ਗੇਲ ਕੋ ਚੱਲ ਜਾ ਸੌਂਦਾ ਨਹੀਂ ਬਰਾਡ ਉੱਪਰ ਆ ਲੈਫਟ ਉੱਪਰ ਆ ਜੋਨ ਦੇ ਬਾਹਰੋਂ ਉੱਪਰ ਆ ਪਹਿਲਾਂ मेरी गल सुन आले दो स्मोक आ स्मोक कर ले नहीं वाईदी ना नहीं वाईदी लेट जा स्मोक कर ले स्मोक कर ले नॉक होए ना ब्लड ना निकल कर चोद तेरे वज जानी ना तू आ रे नहीं 4 वाद्या स्क्वाडा ओए ब्रो दो जने ही भैन चोदा वे आई खाई पाला प्यार ले आ स्मोक जा गई यार बहुत सोना तू गया तू एक लेफ्ट वाला रह गया ब्राड बस एक लेफ्ट वाला रह गया कल्ला एक लेफ्ट वाला ब्राड वो भी लो ही थोड़ा जिहा ओए फुद्दी दे ने मारी मेरे बूट कर ना ਉਹਦਾ ਬੰਦਾ ਨੌਕ ਪਿਆ ਕੁਝ ਨਹੀਂ ਕਰਨਾ ਉਹਦੇ ਕੋਲ ਹੈਗਾ ਨਹੀਂ ਇਹਨਾਂ ਯੂਟਿਲਿਟੀਜ਼ ਉੱਥੇ ਆ ਗਈ ਉਹਨੇ ਜ਼ੋਨ ਚ ਆਉਣਾ ਜ਼ੋਨ ਪੜਾ ਲੈਣੀ ਕੀ ਕਰਨ ਦਿਆਂ ਬਹੁਤ ਸੋਹਣਾ ਬਹੁਤ ਤਗੜਾ ਭਰਾ